ਸਤਿ ਸ਼੍ਰੀ ਅਕਾਲ ਜੀ। ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦਾ ਆਗਾਜ਼ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਰਿਹਾਇਸ਼ੀ ਸਕੂਲ ਕਬਰਿਸਤਾਨਾਂ ਦੇ ਦੁਆਲੇ ਪਹਿਲਕਦਮੀਆਂ ਦੇ ਲਈ ਰੱਖਿਆ ਫੰਡ। 215 ਮੂਲਵਾਸੀ ਬੱਚਿਆਂ ਦੀਆਂ ਲਾਸ਼ਾਂ ਮਿਲਣ ਤੇ ਐਨਡੀਪੀ ਤੇ ਲਿਬਰਲ ਸਰਕਾਰ ਨੇ ਜਤਾਇਆ ਦੁੱਖ। BC ਦੀ ਮਿਨੀਮਮ ਵੇਜ 14.60 ਤੋਂ ਵੱਧ ਕੇ ਹੋਈ $15.20। ਹਾਊਸਿੰਗ ਵਕੀਲ ਨੇ ਕਿਹਾ ਜੇ ਵੀ ਲੋਕਾਂ ਦਾ ਵੈਨਕੂਵਰ 'ਚ 1 ਬੈਡਰੂਮ ਲੈਣਾ ਔਖਾ। 10 ਵਿੱਚੋਂ 8 ਕੈਨੇਡੀਅਨ ਘਰ ਤੋਂ ਕੰਮ ਕਰਨਾ ਰੱਖਣਾ ਚਾਹੁੰਦੇ ਨੇ ਜਾਰੀ। 40% ਪਾਰਟ ਟਾਈਮ ਲਈ ਘਰ ਤੋਂ ਕੰਮ ਕਰਨ ਦੇ ਚਾਹਵਾਨ ਤੇ 20% ਦਫ਼ਤਰਾਂ ਦੇ ਵਿੱਚ ਕਰਨਾ ਚਾਹੁੰਦੇ ਨੇ ਵਾਪਸੀ। ਖਬਰਾਂ ਵਿਸਥਾਰ ਦੇ ਨਾਲ। ਅਹਿਮ ਖਬਰ ਕੈਮਲੋਪਸ ਤੇ ਇੱਕ ਸਾਬਕਾ ਰਿਹਾਇਸ਼ੀ ਸਕੂਲ ਦੀ ਜਗ੍ਹਾ ਦੇ ਉੱਤੇ 215 ਬੱਚਿਆਂ ਦੀਆਂ ਲਾਸ਼ਾਂ ਮਿਲਣ ਦੇ ਮਾਮਲੇ ਦੇ ਉੱਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣਾ ਦੁੱਖ ਜਤਾਇਆ ਤੇ ਕਿਹਾ ਕਿ ਇਹ ਘਟਨਾ ਡਰਾਉਣ ਵਾਲੀ ਹੈ, ਸਹਿਮ ਪੈਦਾ ਕਰਨ ਵਾਲੀ ਹੈ। ਮੈਨੂੰ ਇਸ ਘਟਨਾ ਨੇ ਡਰਾ ਦਿੱਤਾ ਹੈ, ਜਿਸ ਤੇ ਕਾਰਵਾਈ ਕਰਨ ਦਾ ਭਰੋਸਾ ਉਹਨਾਂ ਜਤਾਇਆ ਤੇ ਨਾਲ ਹੀ ਰਿਹਾਇਸ਼ੀ ਸਕੂਲ ਕਬਰਿਸਤਾਨਾਂ ਦੇ ਦੁਆਲੇ ਪਹਿਲਕਦਮੀ ਦੇ ਲਈ ਉਹਨਾਂ ਪੈਸਾ ਰੱਖਣ ਦੀ ਗੱਲ ਵੀ ਆਖੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਮਲੋਪਸ ਵਿਖੇ ਇੱਕ ਜਗ੍ਹਾ ਤੇ 215 ਮੂਲਵਾਸੀ ਬੱਚਿਆਂ ਦੀਆਂ ਲਾਸ਼ਾਂ ਦੀ ਭਾਲ ਤੋਂ ਬਾਅਦ ਹੋਰ ਜ਼ਿਆਦਾ ਰਿਹਾਇਸ਼ੀ ਸਕੂਲਾਂ ਦੇ ਵਿੱਚ ਭਾਲ ਕਰਨ ਦਾ ਵਾਅਦਾ ਕੀਤਾ ਹੈ। ਬੱਚਿਆਂ ਦੇ ਬਾਕੀ ਬਚੇ ਹੋਏ ਜੋ ਹਿੱਸੇ ਨੇ, ਕੁਝ ਦਾ ਮੰਨਣਾ ਹੈ ਕਿ ਇਹਨਾਂ ਵਿੱਚੋਂ ਕਈ 3 ਸਾਲ ਦੀ ਉਮਰ ਦੇ ਹੋਣਗੇ। ਇਸ ਦੀ ਪੁਸ਼ਟੀ ਇੱਕ ਮਾਹਰ ਦੇ ਵੱਲੋਂ ਕੀਤੀ ਗਈ ਹੈ। ਸੋਮਵਾਰ ਨੂੰ ਖੋਜ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਆਪਣੀ ਪਹਿਲੀ ਟਿੱਪਣੀ ਦੇ ਵਿੱਚ ਕਿਹਾ ਕਿ ਕੈਨੇਡੀਅਨ ਰਿਹਾਇਸ਼ੀ ਸਕੂਲਾਂ ਦੇ ਨੁਕਸਾਨ ਤੋਂ ਛੁਪ ਨਹੀਂ ਸਕਦੇ। ਉਹਨਾਂ ਕਿਹਾ ਅਫਸੋਸ ਦੀ ਗੱਲ ਹੈ ਕਿ ਇਹ ਕੋਈ ਇਕਲੌਤੀ ਜਾਂ ਇਕੱਲਤਾ ਵਾਲੀ ਘਟਨਾ ਨਹੀਂ ਹੈ। ਸਾਨੂੰ ਸੱਚਾਈ ਨੂੰ ਸਵੀਕਾਰ ਕਰਨਾ ਪਵੇਗਾ। ਰਿਹਾਇਸ਼ੀ ਸਕੂਲ ਇੱਕ ਹਕੀਕਤ ਸਨ, ਇੱਕ ਦੁਖਾਂਤ ਜੋ ਇੱਥੇ ਹੈ ਅਤੇ ਸਾਡੇ ਦੇਸ਼ ਦੇ ਵਿੱਚ ਤੇ ਸਾਨੂੰ ਇਸ ਨੂੰ ਅਪਣਾਉਣਾ ਪਵੇਗਾ। ਟਰੂਡੋ ਨੇ ਕਿਹਾ ਕਿ BC ਦੇ ਵਿੱਚ ਹੋਈ ਇਸ ਘਟਨਾ ਦਾ ਸੁਣ ਕੇ ਉਹ ਅੰਦਰੋਂ ਘਬਰਾ ਗਏ ਨੇ। ਭਾਵੁਕ ਹੁੰਦੇ ਉਹਨਾਂ ਕਿਹਾ ਕਿ ਇਹ ਉਹ ਬੱਚੇ ਸਨ ਜਿਹੜੇ ਖੁਸ਼ ਰਹਿਣ ਦੇ ਹੱਕਦਾਰ ਸਨ, ਜ਼ਿਆਦਾਤਰ ਸੁਰੱਖਿਅਤ ਰਹਿਣ ਦੇ ਹੱਕਦਾਰ ਸਨ। ਇੱਕ ਪਿਤਾ ਹੋਣ ਦੇ ਨਾਤੇ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਕਿ ਮੇਰੇ ਬੱਚਿਆਂ ਨੂੰ ਮੇਰੇ ਤੋਂ ਖੋਹ ਲੈਣ ਤੇ ਕਿਵੇਂ ਦਾ ਮਹਿਸੂਸ ਹੋਵੇਗਾ ਅਤੇ ਇੱਕ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਮੈਂ ਇਸ ਸ਼ਰਮਨਾਕ ਨੀਤੀ ਤੋਂ ਦੁਖੀ ਹਾਂ ਜਿਸ ਨੇ ਮੂਲਵਾਸੀ ਬੱਚਿਆਂ ਨੂੰ ਉਹਨਾਂ ਦੇ ਭਾਈਚਾਰੇ ਤੋਂ ਖੋਹ ਲਿਆ। ਬਹੁਤ ਸਾਰੀਆਂ ਹੋਰ ਕਾਲਾਂ ਆ ਰਹੀਆਂ ਨੇ NDP ਲੀਡਰ ਜਗਮੀਤ ਸਿੰਘ ਸਮੇਤ ਬਾਕੀ ਸਾਬਕਾ ਰਿਹਾਇਸ਼ੀ ਸਕੂਲ ਰਿਹਾਇਸ਼ ਦੀ ਖੋਜ ਕਰਨ ਦੇ ਲਈ। ਜਗਮੀਤ ਸਿੰਘ ਨੇ ਕਿਹਾ ਹੈ ਕਿ 215 ਛੋਟੇ ਬੱਚੇ ਜਿਨ੍ਹਾਂ ਦੇ ਮਾਪਿਆਂ ਨੂੰ ਕਦੇ ਨਹੀਂ ਪਤਾ ਸੀ ਕਿ ਉਹਨਾਂ ਨਾਲ ਕੀ ਵਾਪਰੇਗਾ, ਦੇਸ਼ ਦੇ ਵਿੱਚ ਪਏ ਇਸ ਘਾਟੇ ਤੋਂ ਦੁਖੀ ਨੇ। ਸਾਰੇ ਦੇਸ਼ ਦੇ ਵਿੱਚ ਲੋਕ ਇਸ ਦੁਖਾਂਤ ਨੂੰ ਯਾਦ ਕਰ ਰਹੇ ਨੇ ਤੇ ਇਹ ਬਹੁਤ ਹੀ ਮਹੱਤਵਪੂਰਨ ਹੈ ਕਿ ਅਸੀਂ ਸਾਰੇ ਸੋਗ ਦੇ ਵਿੱਚ ਹਾਂ। ਉਹਨਾਂ ਕਿਹਾ ਮੂਲ ਵਾਸੀਆਂ ਦੇ ਨਾਲ ਅਸੀਂ ਖੜੇ ਹਾਂ। ਸੋਮਵਾਰ ਨੂੰ ਇਹ ਪੁੱਛੇ ਜਾਣ ਤੇ ਕਿ ਕੀ ਉਸ ਦੀ ਸਰਕਾਰ ਵਿਆਪਕ ਤਲਾਸ਼ੀ ਲਈ ਭੁਗਤਾਨ ਕਰੇਗੀ, ਟਰੂਡੋ ਨੇ ਕਿਹਾ ਕਿ ਰਿਹਾਇਸ਼ੀ ਸਕੂਲ ਕਬਰਿਸਤਾਨ ਦੇ ਆਲੇ ਦੁਆਲੇ ਪਹਿਲਕਦਮੀ ਲਈ ਪੈਸਾ ਅਲੱਗ ਤੋਂ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸੱਚਾਈ ਦੀ ਖੋਜ ਕਰਨ ਦਾ ਇਹ ਮਹੱਤਵਪੂਰਨ ਹਿੱਸਾ ਹੈ। ਅਸੀਂ ਇੱਕ ਸਰਕਾਰ ਹੋਣ ਦੇ ਨਾਤੇ ਸੱਚਾਈ ਤੇ ਕੰਮ ਕਰਨ ਦੇ ਇਤਿਹਾਸਪੂਰਨ ਕਦਮ ਦੇ ਲਈ ਵਚਨਬੱਧਤਾ ਜਤਾ ਰਹੇ ਹਾਂ। ਇਸ ਲਈ ਅਸੀਂ ਕਮਿਊਨਿਟੀਆਂ ਦੇ ਨਾਲ ਉਹਨਾਂ ਦੀਆਂ ਲੋੜਵੰਦੀਆਂ ਚੀਜ਼ਾਂ ਤੇ ਉਹਨਾਂ ਚੀਜ਼ਾਂ ਤੇ ਕੰਮ ਕਰਨ ਲਈ ਹਾਂ ਜੋ ਉਹਨਾਂ ਸਾਰਿਆਂ ਨੂੰ ਜਾਣਨ ਦੀ ਲੋੜ ਹੈ। ਦਰਅਸਲ ਕੈਮਲੋਪਸ ਇੰਡੀਅਨ ਰੈਜ਼ੀਡੈਂਸ਼ੀਅਲ ਸਕੂਲ ਰੋਮਨ ਕੈਥੋਲਿਕ ਪ੍ਰਸ਼ਾਸਨ ਦੇ ਅਧੀਨ 1890 ਵਿੱਚ ਖੁੱਲਿਆ ਤੇ 1969 ਤੱਕ ਚੱਲਦਾ ਰਿਹਾ। ਸੰਘੀ ਸਰਕਾਰ ਨੇ 1978 ਵਿੱਚ ਇਹ ਡੇ ਸਕੂਲ ਵਜੋਂ ਚਲਾਉਣ ਦੇ ਲਈ ਚਰਚ ਤੋਂ ਆਪਰੇਸ਼ਨ ਸੰਭਾਲਿਆ ਸੀ। ਕੈਨੇਡਾ ਦਾ ਆਖਰੀ ਰਿਹਾਇਸ਼ੀ ਸਕੂਲ 1996 ਦੇ ਵਿੱਚ ਬੰਦ ਹੋਇਆ ਸੀ। ਟਰੂਡੋ ਨੇ ਐਲਾਨ ਕੀਤਾ ਹੈ ਕਿ ਸਾਨੂੰ ਸਵਦੇਸ਼ੀ ਭਾਈਚਾਰਿਆਂ ਤੇ ਗੈਰ ਮੂਲ ਵਾਸੀ ਭਾਈਚਾਰਿਆਂ ਦੇ ਸਮਾਜਿਕ ਤੇ ਆਰਥਿਕ ਪਾੜੇ ਨੂੰ ਬੰਦ ਕਰਨਾ ਜਾਰੀ ਰੱਖਣ ਦੀ ਲੋੜ ਹੈ। ਸਵਦੇਸ਼ੀ ਭਾਸ਼ਾਵਾਂ ਨੂੰ ਵਧੇਰੇ ਮਾਨਤਾ ਦੇਣ ਦੀ ਸਹਾਇਤਾ ਦੀ ਲੋੜ ਹੈ। ਟਰੂਡੋ ਦਾ ਕਹਿਣਾ ਹੈ ਕਿ ਕੈਮਲੋਪਸ ਵਿੱਚ ਬਚੇ ਹੋਏ ਅਵਸ਼ੇਸ਼ਾਂ ਦੀ ਖੋਜ ਦੇਸ਼ ਭਰ ਦੇ ਕੈਨੇਡੀਅਨਾਂ ਦੇ ਦਿਲਾਂ ਨੂੰ ਪ੍ਰਭਾਵਿਤ ਕਰ ਰਹੀ ਹੈ ਤੇ ਦਿਖਾ ਰਹੀ ਹੈ ਕਿ ਰਿਹਾਇਸ਼ੀ ਸਕੂਲ ਕਿੰਨੇ ਭਿਆਨਕ ਸਨ। ਫਿਲਹਾਲ ਫੈਡਰਲ NDP ਨੇਤਾ ਲਿਬਰਲ ਸਰਕਾਰ ਨੂੰ ਮੂਲ ਵਾਸੀ ਬੱਚਿਆਂ ਤੇ ਰਿਹਾਇਸ਼ੀ ਬਚੇ ਹੋਏ ਸਕੂਲਾਂ ਨੂੰ ਅਦਾਲਤ ਲਿਜਾਣ ਤੋਂ ਰੋਕਣ ਦੀ ਮੰਗ ਕਰ ਰਹੀ ਹੈ ਤੇ ਹਾਊਸ ਆਫ ਕਾਮਨਸ ਦੇ ਵਿੱਚ ਐਮਰਜੈਂਸੀ ਬਹਿਸ ਲਈ ਦਬਾਅ ਪਾ ਰਹੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਉਧਰ ਆਮ ਲੋਕਾਂ ਨੇ ਇਸ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਮ੍ਰਿਤਕਾਂ ਨੂੰ ਸ਼ਰਧਾਂਜਲੀ ਦਿੱਤੀ। ਨਾਲ ਹੀ ਇਸ ਮੌਕੇ ਪੀਸ ਟਾਵਰ ਦਾ ਝੰਡਾ ਅੱਧਾ ਝੁਕਾਉਣ ਲਈ ਕਿਹਾ। ਇਸ ਮੌਕੇ ਬਹੁਤ ਸਾਰੇ ਲੋਕ ਮ੍ਰਿਤਕ ਬੱਚਿਆਂ ਦੇ ਲਈ ਆਪਣਾ ਮੈਸੇਜ ਦਿੰਦੇ ਹੋਏ ਭਾਵੁਕ ਹੋਏ। We're going to most likely be bringing them home, which means potentially unearthing them and going through and identifying them and then seeing which community they belong to. So that's going to be so hard and so horrendous. I felt grief, you know, and I felt a little bit angry as well, you know, and I'm not an angry person by nature. These children's hurt is gone. Their pain is gone. They're at peace. This is now about what we do to remember this moment, but also how do we go forward from here? We're still in the 4 days of mourning for a lot of Indigenous families, so
We don't need to see action tomorrow. We need to see support. We need to recognize that this is an issue that needs to be really acknowledged and not just written down on paper. And we want to honor their families, and we want to be able to bring those children home again, because in a spiritual way, they don't go home unless, we honor them and acknowledge. BC ਦੀ ਮਿਨੀਮਮ ਵੇਜ ਦੀ ਗੱਲ ਕਰ ਲੈਂਦੇ ਆ, ਜੋ ਇਸ ਹਫਤੇ ਡਾਲਰ ਪ੍ਰਤੀ ਕਹਿ ਸਕਦੇ ਆ 15 ਜਿਹੜੇ ਘੰਟੇ ਦੇ ਹਿਸਾਬ ਦੇ ਨਾਲ ਹੋ ਰਹੀ ਹੈ। ਪਰ ਇੱਕ ਹਾਊਸਿੰਗ ਵਕੀਲ ਦਾ ਇਹ ਕਹਿਣਾ ਹੈ ਕਿ ਇਹ ਲੋਕਾਂ ਦੇ ਸਿਰ ਤੇ ਛੱਤ ਲਗਾਉਣ ਦੇ ਵਿੱਚ ਜ਼ਿਆਦਾ ਮਦਦਗਾਰ ਨਹੀਂ ਹੋਵੇਗਾ। ਜਸਟਿਨ ਫੰਗਹਾਲਟ YVR ਦਾ ਕਹਿਣਾ ਹੈ ਕਿ ਮੰਗਲਵਾਰ ਨੂੰ ਘੱਟੋ ਘੱਟ ਤਨਖਾਹ $14.60 ਤੋਂ ਪ੍ਰਤੀ ਘੰਟਾ $15.20 ਦਾ ਵਾਧਾ ਜਿਹੜਾ ਉਹ ਸਹੀ ਦਿਸ਼ਾ ਦੇ ਵਿੱਚ ਵਧਾਇਆ ਹੋਇਆ ਕਦਮ ਕਹਿ ਸਕਦੇ ਹਾਂ। ਹਾਲਾਂਕਿ ਉਹ ਇਹ ਦੱਸਦੇ ਨੇ ਕਿ ਘਰਾਂ ਦੀਆਂ ਕੀਮਤਾਂ ਤੇ ਕਿਰਾਏ ਜਿਹੜੇ ਨੇ ਉਹ ਅਜੇ ਵੀ ਵੈਨਕੂਵਰ ਵਰਗੀਆਂ ਥਾਵਾਂ ਦੇ ਉੱਤੇ ਬਹੁਤ ਜ਼ਿਆਦਾ ਨੇ। ਉਹਨਾਂ ਕਿਹਾ ਕਿ ਤੁਸੀਂ ਵੈਨਕੂਵਰ ਸ਼ਹਿਰ ਦੇ ਵਿੱਚ ਇੱਕ ਬੈਡਰੂਮ ਵਾਲੇ ਅਪਾਰਟਮੈਂਟ ਦੇ ਲਈ $1700 ਤੇ $1800 ਪ੍ਰਤੀ ਮਹੀਨਾ ਦੇਖ ਰਹੇ ਹੋ ਮਿਨੀਮਮ ਵੇਜ ਦੇ ਹਿਸਾਬ ਦੇ ਨਾਲ ਵੀ। ਉਹਨਾਂ ਕਿਹਾ ਕਿ ਇਹ ਕਿਰਾਇਆ ਜਿਹੜਾ ਵਾਜਿਬ ਨਹੀਂ ਹੋਵੇਗਾ ਬਿਨਾਂ ਕਿਸੇ ਜਿਹੜਾ ਰੂਮਮੇਟਸ ਦੇ। ਫੰਗ ਦਾ ਕਹਿਣਾ ਹੈ ਕਿ 4 ਸਾਲ ਪਹਿਲਾਂ $11.35 ਮਿਨੀਮਮ ਵੇਜ ਦੇ ਵਿੱਚ ਵਾਧਾ ਅਸਮਾਨਤਾ ਇੱਕ ਅਜਿਹਾ ਮੁੱਦਾ ਹੈ ਜੋ ਮੈਟਰੋ ਵੈਨਕੂਵਰ ਦੇ ਵਿੱਚ ਵਧਦਾ ਹੀ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਸ ਰੇਟ ਤੇ ਕੰਮ ਕਰਨ ਵਾਲੇ ਜ਼ਿਆਦਾਤਰ ਬਿਨਾਂ ਕਿਸੇ ਫਾਇਦੇ ਦੇ ਫਰੰਟ ਲਾਈਨ ਵਰਕਰ ਨੇ। ਸੋ ਅਜਿਹੇ ਹਾਲਾਤਾਂ ਦੇ ਵਿੱਚ ਬੇਸ਼ੱਕ ਮਿਨੀਮਮ ਵੇਜ ਜਿਹੜੀ ਹੈ ਉਹ ਵੱਧ ਗਈ ਹੈ, ਪਰ ਬਿਮਾਰੀ ਦੀ ਛੁੱਟੀ ਨਹੀਂ ਦਿੱਤੀ ਜਾਂਦੀ। ਉਹਨਾਂ ਇਹ ਕਿਹਾ ਕਿ ਅਸੀਂ ਆંકੜੇ ਦੇਖੇ ਨੇ ਕਿ ਇਸ ਕਿਸਮ ਦੀਆਂ ਨੌਕਰੀਆਂ ਕਰਨ ਵਾਲਿਆਂ ਦੇ ਬਿਮਾਰ ਹੋਣ ਦੀ ਜਿਹੜੀ ਸੰਭਾਵਨਾ ਹੈ ਉਹ ਜ਼ਿਆਦਾ ਹੈ, ਖਾਸ ਕਰਕੇ ਹੌਟਸਪੌਟ ਇਲਾਕਿਆਂ ਦੇ ਵਿੱਚ। BC ਦੇ ਵਿੱਚ ਘੱਟੋ ਘੱਟ ਮਿਨੀਮਮ ਵੇਜ ਪਿਛਲੇ ਸਾਲ 75 ਸੈਂਟਸ ਦੇ ਨਾਲ ਉਛਾਲ ਤੇ ਸੀ, ਜਿਸ ਦੇ ਨਾਲ $14.60 ਪ੍ਰਤੀ ਘੰਟਾ ਸੀ। ਫੰਗ ਨੇ ਸਮਝਾਇਆ ਕਿ ਬਹੁਤ ਕੁਝ ਕੀਤਾ ਜਾ ਸਕਦਾ ਹੈ। ਬਿਮਾਰੀ ਦੀ ਛੁੱਟੀ ਇਸ ਵੇਲੇ ਲੋਕਾਂ ਦੇ ਲਈ ਵੱਡੀ ਜ਼ਰੂਰਤ ਹੈ। ਹਾਲਾਂਕਿ BC ਦੇ ਆਪਣੇ ਪ੍ਰੋਗਰਾਮ ਦੇ ਤਹਿਤ BC ਕਾਮਿਆਂ ਨੂੰ 2021 ਦੇ ਅੰਤ ਤੱਕ 3 ਦਿਨਾਂ ਦੀ ਅਦਾਇਗੀ ਦੀ ਬਿਮਾਰੀ ਛੁੱਟੀ ਦੇਵੇਗਾ ਤੇ ਇਹ ਕਾਨੂੰਨ 31 ਦਸੰਬਰ ਤੋਂ ਲਾਗੂ ਹੋਏਗਾ। ਜੋ ਅੱਜ ਸਵੇਰ ਦੀ ਘਟਨਾ ਹੈ, ਯਾਨੀ ਕਿ 31 ਮਈ ਦੀ ਸਵੇਰ ਨੂੰ ਨਿਊਟਨ ਦੇ ਇਲਾਕੇ ਦੇ ਵਿੱਚ ਗੋਲੀ ਚੱਲਣ ਦੀ ਘਟਨਾ ਵਾਪਰੀ ਹੈ। ਸਵੇਰੇ ਕਰੀਬ 64 ਯਾਨੀ 64ਵੇਂ ਜਿਹੜੇ ਐਵੇਨਿਊ ਤੇ 13500 ਬਲਾਕ ਦੇ ਵਿੱਚ ਕਿਸੇ ਘਰ ਦੀ ਖਿੜਕੀ ਦੇ ਨਾਲ ਛੇੜਖਾਨੀ ਹੋਣ ਦੀ ਜਾਣਕਾਰੀ ਮਿਲੀ ਸੀ, ਜਿਸ ਦੀ ਸਰੀ RCMP ਦੀ ਜਾਂਚ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ। ਮੌਕੇ ਤੇ ਪਹੁੰਚਣ ਤੇ ਪੁਲਿਸ ਨੂੰ ਸਬੂਤ ਮਿਲੇ ਕਿ ਗੋਲੀ ਘਰ ਤੇ ਚਲਾਈ ਗਈ ਹੈ। ਕਿਸੇ ਵਿਅਕਤੀ ਦੇ ਜ਼ਖਮੀ ਹੋਣ ਦੀ ਤਾਂ ਫਿਲਹਾਲ ਇਸ ਵਿੱਚ ਕੋਈ ਜਾਣਕਾਰੀ ਨਹੀਂ ਮਿਲੀ ਹੈ। ਘਟਨਾ ਦੇ ਮਕਸਦ ਬਾਰੇ ਜਿਹੜਾ ਉਹ ਪੁਲਿਸ ਜਾਂਚ ਕਰ ਰਹੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਅਜਿਹੀ ਵੀ ਕੋਈ ਜਾਣਕਾਰੀ ਨਹੀਂ ਮਿਲੀ ਹੈ ਕਿ ਇਹ ਮਾਮਲਾ ਲੋਅਰ ਮੇਨਲੈਂਡ ਦੀ ਗੈਂਗ ਹਿੰਸਾ ਦੇ ਨਾਲ ਸੰਬੰਧਿਤ ਹੈ। ਜਾਂਚ ਅਧਿਕਾਰੀ ਅਜੇ ਵੀ ਇਸ ਇਲਾਕੇ ਦੀ ਜਾਂਚ ਕਰ ਰਹੇ ਨੇ। ਫਿਲਹਾਲ ਇਸ ਘਟਨਾ ਬਾਰੇ ਕਿਸੇ ਵੀ ਜਾਣਨ ਵਾਲੇ ਨੂੰ ਪੁਲਿਸ ਦੇ ਨਾਲ ਸੰਪਰਕ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਇਸ ਹਫਤੇ ਕੈਨੇਡਾ ਨੂੰ 2.9 ਮਿਲੀਅਨ COVID-19 ਵੈਕਸੀਨ ਡੋਜ਼ਾਂ ਹਾਸਲ ਹੋਣਗੀਆਂ। ਇਹ ਸਭ ਫਾਈਜ਼ਰ ਤੇ ਬਾਇਓਐਨਟੈਕ ਦੇ ਵੱਲੋਂ ਡਿਲੀਵਰੀਜ਼ ਦੇ ਵਿੱਚ ਕੀਤੇ ਗਏ ਵਾਧੇ ਸਦਕਾ ਹੀ ਸੰਭਵ ਹੋ ਸਕਿਆ ਹੈ। ਮਈ ਦੇ ਮਹੀਨੇ ਇਹਨਾਂ ਦੋਵਾਂ ਫਾਰਮਾਸਿਊਟੀਕਲ ਕੰਪਨੀਆਂ ਦੇ ਵੱਲੋਂ 2 ਮਿਲੀਅਨ ਸ਼ਾਟਸ ਹਰ ਹਫਤੇ ਡਿਲੀਵਰ ਕੀਤੇ ਗਏ, ਪਰ ਸੋਮਵਾਰ ਤੋਂ ਸ਼ੁਰੂ ਹੋਣ ਜਾ ਰਹੇ ਹਫਤੇ ਦੇ ਵਿੱਚ ਦੋਵੇਂ ਕੰਪਨੀਆਂ ਇਹਨਾਂ ਡੋਜ਼ਾਂ ਨੂੰ ਵਧਾ ਕੇ 2.4 ਮਿਲੀਅਨ ਪ੍ਰਤੀ ਹਫਤਾ ਕਰ ਰਹੀਆਂ ਨੇ। ਫੈਡਰਲ ਸਰਕਾਰ ਦਾ ਇਹ ਕਹਿਣਾ ਹੈ ਕਿ ਇਸ ਹਫਤੇ 5 ਲੱਖ ਸ਼ਾਟਸ ਮੋਡਰਨਾ ਦੇ ਵੱਲੋਂ ਵੀ ਹਾਸਲ ਹੋਣਗੇ। ਕੰਪਨੀ ਇਹ ਡੋਜ਼ਾਂ 2 ਵੱਖ-ਵੱਖ ਖੇਪਾਂ ਦੇ ਵਿੱਚ ਡਿਲੀਵਰ ਜਿਹੜੀ ਉਹ ਕਰੇਗੀ। ਪਹਿਲੀ ਖੇਪ ਹਫਤੇ ਦੇ ਮੱਧ ਦੇ ਵਿੱਚ ਪਹੁੰਚ ਜਾਏਗੀ, ਜਦਕਿ ਦੂਜੀ ਖੇਪ ਅਗਲੇ ਵੀਕਐਂਡ ਤੱਕ ਪਹੁੰਚੇਗੀ। ਇਹਨਾਂ ਦੀਆਂ ਡੋਜ਼ਾਂ ਅਗਲੇ ਹਫਤੇ ਤੋਂ ਪ੍ਰੋਵਿੰਸਾਂ ਤੇ ਟੈਰੀਟਰੀਜ਼ ਨੂੰ ਵੰਡ ਦਿੱਤੀਆਂ ਜਾਣਗੀਆਂ। ਸਰਕਾਰ ਨੂੰ ਜੂਨ ਦੇ ਅੰਤ ਤੱਕ ਆਕਸਫੋਰਡ ਐਸਟਰਾਜੈਨੇਕਾ ਵੈਕਸੀਨ ਦੀਆਂ 1 ਮਿਲੀਅਨ ਹੋਰ ਡੋਜ਼ਾਂ ਹਾਸਲ ਹੋਣ ਦੀ ਵੀ ਉਮੀਦ ਹੈ, ਪਰ ਅਜੇ ਇਸ ਦੇ ਡਿਲੀਵਰੀ ਸ਼ੈਡਿਊਲ ਦੀ ਪੁਸ਼ਟੀ ਨਹੀਂ ਹੋਈ ਹੈ। ਜੌਨਸਨ ਐਂਡ ਜੌਨਸਨ ਦੇ ਵੱਲੋਂ ਅਪ੍ਰੈਲ ਦੇ ਵਿੱਚ ਡਿਲੀਵਰ ਕੀਤੇ ਗਏ 3 ਲੱਖ ਸ਼ਾਟਸ ਦੀ ਹੋਣੀ ਜਿਹੜੀ ਸੀ ਪੁਸ਼ਟੀ ਉਹ ਫਿਲਹਾਲ ਨਹੀਂ ਹੋਈ ਹੈ, ਔਰ ਫਾਈਜ਼ਰ ਬਾਇਓਐਨਟੈਕ ਤੇ ਮੋਡਰਨਾ ਦੇ ਸ਼ਾਟਸ ਦੇ ਆਉਣ ਦੀ ਪੁਸ਼ਟੀ ਉਸ ਸਮੇਂ ਹੋਈ ਹੈ ਜਦੋਂ ਹੈਲਥ ਕੈਨੇਡਾ ਦੇ ਵੱਲੋਂ ਸ਼ਨੀਵਾਰ ਨੂੰ ਐਸਟਰਾਜੈਨੇਕਾ ਦੀਆਂ ਹਜ਼ਾਰਾਂ ਡੋਜ਼ਾਂ ਦੀ ਐਕਸਪਾਇਰੀ ਡੇਟ 1 ਮਹੀਨੇ ਦੇ ਲਈ ਅੱਗੇ ਪਾ ਦਿੱਤੀ ਗਈ। ਹੈਲਥ ਕੈਨੇਡਾ ਦੀ ਨਵੀਂ ਗਾਈਡਲਾਈਨਸ ਦੇ ਅਨੁਸਾਰ ਸੋਮਵਾਰ ਨੂੰ ਐਕਸਪਾਇਰ ਹੋਣ ਜਾ ਰਹੇ ਇੰਜੈਕਸ਼ਨਸ ਨੂੰ ਹੁਣ 1 ਜੁਲਾਈ ਤੱਕ ਵਰਤਿਆ ਜਾ ਸਕਦਾ ਹੈ। ਕਿ ਤੁਸੀਂ ਵੀ ਕਰਨਾ ਚਾਹੁੰਦੇ ਹੋ ਘਰ ਤੋਂ ਕੰਮ, ਜਾਂ ਫਿਰ ਕਰਨਾ ਚਾਹੁੰਦੇ ਹੋ ਦਫ਼ਤਰਾਂ ਦੇ ਵਿੱਚ ਵਾਪਸੀ। ਸਰਵੇ ਦੇ ਵਿੱਚ ਜ਼ਿਆਦਾਤਰ ਲੋਕ ਅਜਿਹੇ ਨੇ ਜਿਹੜੇ ਘਰ ਤੋਂ ਕੰਮ ਕਰਨ ਦੇ ਆਦੀ ਹੋ ਚੁੱਕੇ ਨੇ ਤੇ ਪੋਜ਼ਿਟਿਵ ਐਕਸਪੀਰੀਅੰਸ ਉਹ ਕਹਿੰਦੇ ਨੇ ਹੋ ਰਿਹਾ ਹੈ। ਕੁਝ ਅਜਿਹੇ ਨੇ ਜਿਹੜੇ ਕਹਿੰਦੇ ਨੇ ਕਿ ਘਰ ਤੋਂ ਕੰਮ ਕਰਨਾ ਹੁਣ ਔਖਾ ਹੋ ਚੁੱਕਿਆ ਹੈ, ਹੁਣ ਉਹ ਫੁੱਲ ਟਾਈਮ ਦੇ ਲਈ ਦਫ਼ਤਰ ਜਾਣਾ ਚਾਹੁੰਦੇ ਨੇ। ਤੁਸੀਂ ਕੀ ਚਾਹੁੰਦੇ ਹੋ ਇਸ ਦੇ ਲਈ ਦੇਖੋ ਇਹ ਰਿਪੋਰਟ।
BC ਦੀ ਕੋਵਿਡ-19 ਰੀਸਟਾਰਟ ਯੋਜਨਾ ਦੇ ਤਹਿਤ ਮਹਾਮਾਰੀ ਦੇ ਦੌਰਾਨ ਜਿਹੜੇ ਲੋਕ ਘਰ ਤੋਂ ਕੰਮ ਕਰ ਰਹੇ ਸੀ ਉਹਨਾਂ ਲੋਕਾਂ ਦੇ ਲਈ ਹੁਣ ਇਸ ਪੜਾਅ ਦੇ ਵਿੱਚ ਵਾਪਸੀ ਦੀ ਸਿਫਾਰਿਸ਼ ਕਰਨਾ ਸ਼ਾਮਿਲ ਹੈ। ਪਰ ਅਜਿਹਾ ਲੱਗ ਰਿਹਾ ਹੈ ਕਿ ਕੁਝ ਲੋਕ ਘਰ ਤੋਂ ਕੰਮ ਕਰਨ ਵਾਲੀ ਜੀਵਨ ਸ਼ੈਲੀ ਦੇ ਨਾਲ ਜੁੜੇ ਹੋਏ ਨੇ ਜੋ ਇਸ ਨੂੰ ਛੱਡਣਾ ਨਹੀਂ ਚਾਹੁੰਦੇ। 10 ਵਿੱਚੋਂ 8 ਲੇਜ਼ਰ ਸਰਵੇਖਣ ਦਾ ਜਵਾਬ ਦਿੰਦੇ ਕਹਿ ਰਹੇ ਨੇ ਕਿ ਰਿਮੋਟ ਤੋਂ ਕੰਮ ਕਰਨਾ ਉਹਨਾਂ ਦੇ ਲਈ ਇੱਕ ਪੋਜ਼ਿਟਿਵ ਤਜਰਬਾ ਰਿਹਾ ਹੈ। ਪਿਛਲੇ 16 ਹਫ਼ਤਿਆਂ ਤੋਂ 40% ਕੈਨੇਡੀਅਨ ਜੋ ਘਰ ਤੋਂ ਕੰਮ ਕਰ ਰਹੇ ਨੇ ਦਾ ਕਹਿਣਾ ਹੈ ਕਿ ਜੇ ਉਹਨਾਂ ਦੇ ਕੋਲ ਚੋਣ ਹੁੰਦੀ ਹੈ ਤਾਂ ਉਹ ਹਫ਼ਤੇ ਦੇ ਵਿੱਚ ਘੱਟੋ ਘੱਟ ਕੁਝ ਦਿਨ ਅਜਿਹਾ ਕਰਦੇ ਰਹਿਣਗੇ। ਅਜੇ ਵੀ ਤੀਜੇ ਯਾਨੀ 35% ਘਰ ਤੋਂ ਕੰਮ ਕਰਨ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਜੇ ਉਹਨਾਂ ਦੇ ਮਾਲਕਾਂ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਵਾਪਸ ਦਫ਼ਤਰ ਆ ਜਾਣਗੇ ਤਾਂ ਉਹ ਇੱਕ ਨਵੀਂ ਵਧੇਰੇ ਫਲੈਕਸੀਬਲ ਨੌਕਰੀ ਦੀ ਭਾਲ ਸ਼ੁਰੂ ਕਰਨਗੇ ਜਿੱਥੇ ਉਹ ਘਰੋਂ ਕੰਮ ਕਰ ਸਕਣ। ਬੇਸ਼ੱਕ ਹਰ ਕੋਈ ਇੱਕੋ ਜਿਹਾ ਮਹਿਸੂਸ ਨਹੀਂ ਕਰਦਾ। 20% ਜਵਾਬ ਦੇ ਰਿਮੋਟ ਕੰਮ ਕਰਨ ਤੋਂ ਬਾਅਦ ਪੂਰੇ ਸਮੇਂ ਵਿੱਚ ਦਫ਼ਤਰ ਵਾਪਸ ਜਾਣਾ ਚਾਹੁੰਦੇ ਨੇ। ਹਾਲਾਂਕਿ 50% ਜਵਾਬ ਦੇ ਜੋ ਵਾਪਸ ਆਉਣਾ ਚਾਹੁੰਦੇ ਨੇ ਉਹ ਆਰਾਮਦੇਹ ਨਹੀਂ ਹੋਣਗੇ ਜੇ ਉਹਨਾਂ ਦੇ ਕੁਝ ਸਾਥੀ ਕੋਵਿਡ-19 ਟੀਕੇ ਨਹੀਂ ਲਗਵਾਉਂਦੇ। ਲੇਜ਼ਰ ਦਾ ਕਹਿਣਾ ਹੈ ਕਿ ਜਿਨ੍ਹਾਂ ਲੋਕਾਂ ਦੁਆਰਾ ਇਸ ਦਾ ਸਰਵੇ ਕੀਤਾ ਗਿਆ ਹੈ ਉਹਨਾਂ ਵਿੱਚੋਂ ਤਕਰੀਬਨ 1/3 ਪਿਛਲੇ 16 ਮਹੀਨਿਆਂ ਤੋਂ ਕੰਮ ਵਾਲੀ ਥਾਂ ਤੇ ਕੰਮ ਕੀਤਾ। ਇੱਕ ਹੋਰ ਤੀਜਾ ਹਿੱਸਾ ਮਹਾਮਾਰੀ ਕਾਰਨ ਅਜੇ ਵੀ ਜ਼ਿਆਦਾਤਰ ਜਾਂ ਪੂਰੀ ਤਰ੍ਹਾਂ ਘਰੋਂ ਕੰਮ ਕਰ ਰਿਹਾ ਹੈ, ਜਦੋਂ ਕਿ ਲਗਭਗ 10% ਜ਼ਿਆਦਾਤਰ ਜਾਂ ਪੂਰੀ ਤਰ੍ਹਾਂ ਆਪਣੇ ਕੰਮ ਦੇ ਸਥਾਨ ਤੇ ਕੁਝ ਸਮੇਂ ਲਈ ਰਹਿਣ ਤੋਂ ਵਾਪਸ ਆਉਣਾ ਚਾਹੁੰਦੇ ਨੇ। BC ਰੀਸਟਾਰਟ ਯੋਜਨਾ ਦੇ 4 ਪੜਾਵਾਂ ਦੌਰਾਨ ਮਾਲਕਾਂ ਨੂੰ ਹੌਲੀ-ਹੌਲੀ ਕੰਮ ਵਾਲੀ ਥਾਂ ਤੇ ਵਾਪਸੀ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ, ਪਰ ਉਹਨਾਂ ਨੂੰ ਲਾਜ਼ਮੀ ਤੌਰ ਤੇ ਕੋਵਿਡ-19 ਸੁਰੱਖਿਆ ਯੋਜਨਾ ਦੇ ਰੋਜ਼ਾਨਾ ਸਿਹਤ ਦੀ ਜਾਂਚ ਕਰਾਉਣਾ ਜਾਰੀ ਰੱਖਣਾ ਚਾਹੀਦਾ ਹੈ। ਜਲਦੀ ਤੋਂ ਜਲਦੀ ਯਾਨੀ 15 ਜੂਨ ਤੱਕ ਟੀਕਾਕਰਨ ਦੀਆਂ ਦਰਾਂ ਤੇ ਘਟਦੇ ਕੇਸਾਂ ਦੇ ਆਧਾਰ ਦੇ ਉੱਤੇ ਛੋਟੀਆਂ ਵਿਅਕਤੀਗਤ ਤੌਰ ਤੇ ਬੈਠਕਾਂ ਦੀ ਇਜਾਜ਼ਤ ਦਿੱਤੀ ਜਾਏਗੀ। 1 ਜੁਲਾਈ ਨੂੰ ਅਸੀਂ ਕੰਮ ਦੇ ਸਥਾਨ ਤੇ ਨਿਰੰਤਰ ਵਾਪਸ ਵੇਖ ਸਕਦੇ ਹਾਂ। ਸੈਮੀਨਾਰਾਂ ਤੇ ਵੱਡੀਆਂ ਮੀਟਿੰਗਾਂ ਦੀ ਇਜਾਜ਼ਤ ਦੇ ਨਾਲ ਪ੍ਰਾਂਤ ਦੀ ਯੋਜਨਾ ਦਾ ਚੌਥਾ ਪੜਾਅ ਸਤੰਬਰ 7 ਤੋਂ ਜਲਦੀ ਸ਼ੁਰੂ ਹੋਣ ਵਾਲੇ ਕਾਰਜ ਸਥਾਨਾਂ ਨੂੰ ਪੂਰੀ ਤਰ੍ਹਾਂ ਦੁਬਾਰਾ ਖੁੱਲਿਆ ਵੇਖੇਗਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਕੋਵਿਡ ਮਹਾਮਾਰੀ ਦੌਰਾਨ ਜਿੱਥੇ ਹਰ ਵਰਗ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਇਸ ਦੌਰੇ ਦੌਰਾਨ ਸਮਾਜ ਸੇਵਕਾਂ ਤੇ ਵਲੰਟੀਅਰਸ ਦੇ ਵੱਲੋਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਬਾਈਕ ਬ੍ਰਿਗੇਡ ਦੇ 900 ਵਲੰਟੀਅਰ ਵੀ ਟੋਰਾਂਟੋ ਦੇ ਵਸਨੀਕਾਂ ਦੀ ਸਹਾਇਤਾ ਕਰ ਰਹੇ ਨੇ। ਮਹਾਮਾਰੀ ਦੌਰਾਨ ਉਹਨਾਂ ਨੂੰ ਭੋਜਨ ਤੇ ਹੋਰ ਲੋੜਾਂ ਦਾ ਸਮਾਨ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਰਿਹਾ ਹੈ। Okay, we've got one large for you. Thank you. Okay. People need help, and you can't help them staying at home. You can't help them behind a keyboard. You can't help them just sitting on your couch. There we go. Awesome. Have a good ride. Thanks so much. It started because of the pandemic. When you know that your time and effort can be better spent helping other people, how can you say no? Like, how can you? How are you today? Good, thanks. How you doing? I will see you. Ride safe. So my first ride for the brigade was April 4th of 2020, and I remember that because it was 3 days after my parents tested positive for COVID-19. Those early days were so scary, they were so paralyzing, and I needed to do something with that paralyzing fear. I wanted to do something to feel like I had a little bit of control. I'm just kind of like sitting at home and seeing the scary numbers and seeing the events unfolding. I felt like there had to be something that I could do to kind of help out. I've got lots of bags. What do we need? So I signed up for the brigade and I was on a ride 3 days later. It's lessened a lot of the fear that I have around COVID, knowing that my community is here for me and that I can be here for the community. And it's been really good for my sense of humanity and my hope. One large. Thank you. Have a good ride. So we can You can do that while you're waiting. Oh, perfect. Okay, cool. At the beginning of the pandemic, I was basically heartbroken because I lost my job that I was about to start, and I got let go from the job that I had been working. We don't happen to have any like pedal wrenches, do we? Oh, Danielle will. Yeah? Like, nobody ever asked us for tools, but you're here. I swear I didn't jinx it. I joined the bike brigade because it seemed like they were doing something that if I wasn't so lucky, I might need someone to deliver food to my door. And so I thought that it was important enough for me to get out there and just get on my bike. It feels like these threads are stripped, my friend. There was one drop I did where someone needed just like a sweater and a bottle of laundry detergent dropped to their house. ਬੜੇ ਦੇ ਅਖੀਰ ਦੇ ਵਿੱਚ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ। ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਤੋਂ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ ਜੀ। ਉਹ ਇਹ ਹੈ ਕਿ
ਪੈਂਡੈਮਿਕ ਦੇ ਜਿਹੜੇ ਨੰਬਰ ਹੈਗੇ ਆ ਜੀ ਕੋਵਿਡ-19 ਦੇ ਸਾਡੇ ਸੂਬੇ ਦੇ ਵਿੱਚ ਪਿਛਲੇ ਥੋੜ੍ਹੇ ਸਮੇਂ ਤੋਂ ਹੁਣ ਥੱਲੇ ਨੂੰ ਜਾ ਰਹੇ ਨੇ ਔਰ ਉਹਦਾ ਕਾਰਨ ਦੋ ਬਣਦੇ ਨੇ। ਇੱਕ ਤਾਂ ਜਿਹੜੀਆਂ ਪਾਬੰਦੀਆਂ ਲਾਈਆਂ ਗਈਆਂ ਸੀਗੀਆਂ ਉਹ, ਔਰ ਦੂਸਰਾ ਸੀ ਕਿ ਜਿਹੜਾ ਵੈਕਸੀਨੇਸ਼ਨ ਦਾ ਕੰਮ ਆ ਉਹ ਤੇਜ਼ ਕੀਤਾ ਗਿਆ ਸੀਗਾ। ਹੁਣ ਤੱਕ ਸਾਡੇ ਸੂਬੇ ਦੇ ਵਿੱਚ ਕੋਈ 60% ਤੋਂ ਉੱਤੇ, ਕੋਈ 61% ਦੇ ਕਰੀਬ ਹੋ ਚੁੱਕੀ ਜੀ ਜਿਹੜੀ ਵੈਕਸੀਨੇਸ਼ਨ ਆ। ਔਰ ਹੁਣ ਫੇਜ਼ 2 ਦੇ ਵਿੱਚ ਸੂਬਾ ਜਾਣ ਨੂੰ ਤਿਆਰ ਬੈਠਾ, ਜਾਣੀ ਕਿ ਰੀਓਪਨਿੰਗ ਲਈ। ਔਰ ਉਸ ਤੋਂ ਬਾਅਦ ਫਿਰ ਜਦੋਂ ਜਿਹੜਾ ਵੈਕਸੀਨੇਸ਼ਨ ਦਾ ਨੰਬਰ ਹੈ 70% ਹੋ ਜਾਣਾ, ਉਦੋਂ ਤਕਰੀਬਨ ਸਾਰੀਆਂ ਪਾਬੰਦੀਆਂ ਹਟਾ ਦਿੱਤੀਆਂ ਜਾਣਗੀਆਂ। ਇਸ ਪੱਖ ਨੂੰ ਲੈ ਕੇ ਇਹ ਜਿਹੜੀ ਰੀਓਪਨਿੰਗ ਪਲਾਨ ਹੈ ਜੀ ਉਹ ਚੱਲ ਰਹੀ ਹੈ। ਪਰ ਪਿਛਲੇ ਜਦੋਂ ਸਮੇਂ ਤੋਂ ਇਹ ਸ਼ੁਰੂ ਹੋਇਆ, ਪਿਛਲੇ ਸਾਲ ਤੋਂ, ਉਹਦੇ ਤੋਂ ਲੈ ਕੇ ਜਿਹੜੀ UCP ਦੀ ਸਰਕਾਰ ਆ ਉਹਨੂੰ ਕਈ ਇਹਨਾਂ ਚੈਲੰਜਸ ਦਾ ਸਾਹਮਣਾ ਕਰਨਾ ਪਿਆ। ਔਰ ਜਿਹੜੇ UCP ਦੇ ਲੀਡਰ ਯਾਨੀ ਕਿ ਸਾਡੇ ਪ੍ਰੀਮੀਅਰ ਨੇ ਜੇਸਨ ਕੈਨੀ ਹੋਰੀ, ਉਹ ਉਸ ਚੈਲੰਜ ਨੂੰ ਅਲਬਰਟਨਸ ਦੇ ਮੁਤਾਬਕ ਚੰਗੀ ਤਰ੍ਹਾਂ ਹੈਂਡਲ ਨਹੀਂ ਕਰ ਸਕੇ। ਇੱਦਾਂ ਲੱਗਦਾ ਵੈਸੇ ਦੇਸ਼ ਦੇ ਵਿੱਚ ਨਾ ਜਿਹੜੀਆਂ ਸੱਜੇ ਪੱਖੀ ਸਰਕਾਰਾਂ ਨੇ, ਅੰਟੇਰੀਓ ਹੋਇਆ, ਮੈਨੀਟੋਬਾ ਹੋਇਆ, ਅਲਬਰਟਾ ਹੋਇਆ, ਇਹ ਸਾਰੀਆਂ ਸਰਕਾਰਾਂ ਤਿੰਨੇ ਹੀ ਜਿਹੜੀਆਂ ਜੀ ਇਹ ਮਾਰ ਖਾ ਗਈਆਂ ਨੇ। ਡੱਗ ਫੋਰਡ ਹੋਰਾਂ ਦੇ ਵੀ ਨੰਬਰ ਜਿਹੜੇ ਆ ਬੜੇ ਥੱਲੇ ਨੂੰ ਗਏ ਨੇ ਪਾਪੂਲੈਰਿਟੀ ਦੇ। ਇਸੇ ਤਰ੍ਹਾਂ ਜੇਸਨ ਕੈਨੀ ਹੋਰਾਂ ਦੇ ਨੰਬਰ ਜਿਹੜੇ ਆ ਉਹ ਬੜੀ ਤੇਜ਼ੀ ਨਾਲ ਥੱਲੇ ਡਿੱਗੇ ਨੇ। ਹਾਲਾਂਕਿ ਸਾਰਿਆਂ ਪਿਛਲੇ ਸਾਲ 2019 ਦੇ ਵਿੱਚ ਇਹਨਾਂ ਦੇ ਨੰਬਰ ਸਾਰਿਆਂ ਤੋਂ ਉੱਪਰ ਸੀਗੇ, ਕਿਉਂਕਿ ਫੈਡਰਲ ਗੌਰਮੈਂਟ ਵਿੱਚ ਉਸ ਵੇਲੇ ਤੁਹਾਨੂੰ ਪਤਾ ਇਹ ਮੰਤਰੀ ਹੋਇਆ ਕਰਦੇ ਸੀ ਜਦੋਂ ਇੱਥੇ ਆਏ ਨੇ। ਪਰ ਹੁਣ ਇਹ ਜਿਹੜਾ ਪੈਂਡੈਮਿਕ ਦਾ ਸਾਹਮਣਾ ਕਰਨਾ ਪਿਆ, ਉਹਦੇ ਵਿੱਚ ਜਿਹੜੇ ਅਲਬਰਟਨਸ ਆ ਜੀ ਉਹਨਾਂ ਨੇ ਇਹਨਾਂ ਨੂੰ ਫੇਲਿੰਗ ਗ੍ਰੇਡ ਦਿੱਤੇ ਆ। ਇੱਕ ਕਿਸਮ ਦੇ ਉਹ ਕਹਿੰਦੇ ਵੀ ਇਹਨਾਂ ਤੋਂ ਵਧੀਆ ਕੰਮ ਨਹੀਂ ਹੋ ਸਕਿਆ। ਈਵਨ 29% ਦੇ ਕਰੀਬ ਆ ਜੀ ਲੋਕ ਜਿਹੜੇ ਇਹਨਾਂ ਦੇ ਕੰਮ ਤੋਂ ਸੰਤੁਸ਼ਟ ਆ। ਕਿਹਾ ਜਾਂਦਾ ਵੀ ਇਹਦੇ ਨਾਲੋਂ ਬਿਹਤਰ ਅਤੇ ਇਸ ਵੇਲੇ ਜਿਹੜੀ ਅਪਰੂਵਲ ਰੇਟਿੰਗ ਆ ਅਲਬਰਟਾ ਦੇ ਵਿੱਚ ਖਾਸ ਕਰਕੇ ਉਹ ਜਸਟਨ ਟਰੂਡੋ ਹੋਰਾਂ ਦੀ ਹੈਗੀ ਆ। ਸੋ ਇਹ ਜਿਹੜੀ ਲੇਟੈਸਟ ਹੁਣ ਪੋਲ ਕੀਤੀ ਗਈ ਹੈ, ਲਹਿਜੇ ਪੋਲ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਵੀ ਜੇਸਨ ਕੈਨੀ ਹੋਰਾਂ ਦੇ ਨੰਬਰ ਬਹੁਤ ਤੇਜ਼ੀ ਦੇ ਨਾਲ ਥੱਲੇ ਨੂੰ ਗਏ ਨੇ। ਪਰ ਉਹਦੇ 'ਚ ਇੱਕ ਆਸ ਦੀ ਕਿਰਨ ਉਹਨਾਂ ਨੂੰ ਇਹ ਦਿਸ ਰਹੀ ਹੈ ਵੀ ਹੁਣ ਜਿਸ ਤਰ੍ਹਾਂ ਨੰਬਰ ਹੈ ਨੇ, ਮਤਲਬ ਥੱਲੇ ਨੂੰ ਆ ਰਿਹਾ ਜਿਹੜੇ ਕੋਵਿਡ ਪੋਜ਼ੀਟਿਵ ਕੇਸ ਆ, ਔਰ ਹੌਸਪਿਟਲਾਈਜੇਸ਼ਨ ਨੰਬਰ ਘੱਟ ਰਿਹਾ ਅਤੇ ਉਹਦੇ ਤੋਂ ਜਿਹੜਾ ਇਹਨਾਂ ਦਾ ਖਾਸ ਕਰਕੇ ਰੂਰਲ ਬੇਸ ਆ ਉਹ ਛੇਤੀ ਉਹਨਾਂ ਨੂੰ ਜਦੋਂ ਪਾਬੰਦੀਆਂ ਹਟ ਗਈਆਂ ਉਹ ਖੁਸ਼ ਹੋ ਜਾਣਗੇ ਅਤੇ ਉਹਦਾ ਕਰਕੇ ਫਿਰ ਜੇਸਨ ਕੈਨੀ ਹੋਰਾਂ ਦੇ ਨੰਬਰ ਜਿਹੜੇ ਆ ਉੱਪਰ ਨੂੰ ਜਾ ਸਕਦੇ ਨੇ। ਇਸ ਕਰਕੇ ਉਹ ਕਹਿੰਦੇ ਜੀ ਵੀ ਆਸਵੰਦ ਆ, ਛੇਤੀ ਹੀ ਇਹ ਜਿਹੜਾ ਕੰਮ ਕਰ ਰਿਹਾ ਹੁਣ ਹੋ ਜਾਏਗਾ, ਕਿਉਂਕਿ 15-16 ਜੂਨ ਤੱਕ ਉਡੀਕ ਕੀਤੀ ਜਾ ਰਹੀ ਆ ਕਿ ਉਦੋਂ ਤੱਕ ਜਿਹੜੇ ਨੰਬਰ ਆ ਉਹ ਥੱਲੇ ਆਉਣਗੇ ਤਾਂ ਫਿਰ ਫੇਜ਼ 2 ਦੀ ਜਿਹੜੀ ਓਪਨਿੰਗ ਆ ਰੀਓਪਨਿੰਗ ਪਲਾਨ ਆਰੰਭ, ਔਰ ਉਸ ਤੋਂ ਬਾਅਦ ਫਿਰ 70% ਦੇ ਕਰੀਬ ਹੋ ਗਿਆ ਤਾਂ ਫਿਰ ਜੀ ਸਾਰੀਆਂ ਪਾਬੰਦੀਆਂ ਹਟ ਜਾਣਗੀਆਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ। ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।